हाँ जी सत श्री अकाल जी सारयां नूं, की हाल चाल सारयां दा। मैं तुहाडी सारयां दी पैर रमनदीप कौर। ते कुछ दिन पहला आपां, मतलब दिन ही हो गया, आपां एक स्टोरी बनाई ही खुदकुशी, जिहड़ी कि प्रभ दे चैनल विच पाई ही आपां। ते ओह जिहड़ी स्टोरी ही बड़ी इमोशनल स्टोरी ही। उस स्टोरी विच आपां दस्सिया है कि किद्दां जिहड़े कई लोग आ किसे दे झूठियां गल्लां पिछे आ के, जां किसे दा झूठ नूं सच मन के जिहड़े अपने घरां नूं बर्बाद कर लैंदे आ। तो उह स्टोरी बहुत सोहणी ही। तो उहदे एंड विच आपां लिखिया ही कि जिन्ने जिहदे जिहदे नाल भी किसे दी स्टोरी हुंदी आ जां कोई किसी नूं दस नहीं सकदा, उह साडे नाल शेयर करे ही, उहदी स्टोरी जिहड़ी अगे शेयर करांगे। तो उदां ही बहुत जाने जिन्हां ने साडे नाल स्टोरियां शेयर कीतियां, पर अहीं उहनां नाल वादा कीता है कि अहीं शेयर करांगे। तो मैं अज जिहड़ी आ उहनां दी स्टोरियां थोड़ियां थोड़ियां शेयर करन लगी हाँ। पहलां तां नहीं शेयर कीते गईआं, सॉरी, क्योंकि तुहानूं पता किद्दां दे हालात चलन डे ही, मतलब पाणी पूणी आ गया, फिर थोड़ा सर्वाइव किया, फिर आपां सेव वल हो गए थोड़ा, तो तां करके स्टोरी जिहड़ी आउण च टाइम लग गया। हालांकि तुहानूं कहा है कि अगले दिन ही अहीं तुहाडी स्टोरी नूं शेयर करांगे। तो वो स्टोरी जिहड़ी आ उन्हूं यूट्यूब ते ते चलो 35,000 लोगों ने वेख्या, बट जिहड़ा फेसबुक ते ही उन्हूं 2.5 लाख तो लोगों ने, 2.5 लाख तो वध लोगों ने वेख्या, तो उन्हूं बहुत ज़्यादा पसंद किया। सारयां दा थैंक यू। तो हुण अपना एक आपां नूं जिहड़ा इह दस्सिया गया ही, तो वह मैं तुहाडे नाल शेयर करन लगी हाँ। मतलब मैं हुण पढ़ के शेयर करूँगी, क्योंकि इन्नियां स्टोरियां मैं याद नहीं रख सकती, इस करके मैं पढ़ के शेयर करूँगी कि हालात हैगे अपने दुनिया में, कि लोग कि हद तक चल जाते हैं किसी का घर बर्बाद करने वास्ते। तो उन्होंने साडे नाल शेयर किया आ, कहते कि विआह हुंदे ही भी मेरी सस ते मेरी जठाणी जिहड़ी आ उन्होंने मैनू तंग करना जिहड़ा शुरू कर दिता ही। ठीक आ, कि मतलब ये कि इन्ना तंग करते ही कि एक हिसाब का मतलब घरों कढ़न वाला हिसाब हो जाता आ, भी वह कहते कि इहनूं इत्थे रहन नहीं देना है। तो 2 महीने बाद, मतलब उहदे विआह तो 2 महीने बाद, उहदे जिहड़े हसबेंड ही वह बहुत ज़्यादा जिहड़े बीमार हो गए ही। तो वह उन्हूं मानते ही भी एक कलैणी आई आ, भी ये करके जिहड़ा वो बीमार होए आ। तो असल में कहें कि उन्हू कुछ किया है, किया मतलब अजक लोग इन्ह गलों यकीन नहीं करते, किते कराए जो ज़्यादा पढ़े लिखे लोग होंगे, पर मैं इन चीज़ों पर करती हाँ, मैं पता ये चीज़ा अजक होंदिया, जो मर्जी कर लो, क्योंकि अजक कई लोग जोड़े आ मूँह तो मिठे हो के ना, तो यहोजी चीज़ों वार करते हैं कि पता भी नहीं लगता, तो बंदा जिंदगी भी बर्बाद हो जाती है। तो उन्होंने कहें कि वह जिन्हें किया ही वह मेरी जठाणी ही जिन्हें किया ही। तो कहें पर फिर भी मैं गई नहीं, मैं है ना टिकी रही। तो बाद अपने हसबेंड है ना कितने लैके गए, वो ठीक हो गए। तो फिर उन्होंने हसबेंड जोड़े आ दुबई कहते चले गए। ठीक आ, तो दुबई जाने तो बाद कहें भी उन्होंने फिर भी मैनू घर नहीं रहन दिता। 1 साल कहें मैं अपने पेके रही हाँ, 1 साल मैं पेके रही हाँ, तो जिहड़ा सानू पेके रही हाँ, तो उन्होंने अपना घर भी अलग पा लिया, तो सानू कुछ दिता भी नहीं, तो कुछ दिता नहीं जमीन चो भी। तो उन्होंने हसबेंड जोड़े आ मतलब बाहर आ, तो कहती मेरी एक 10 मंथ की जी बेटी आ जिन्हों मैं इकली मतलब इकली सामभन डी हाँ, तो वह अज भी हजे भी कहें अपने घर घरदिया गलों में आ जाते। तो मैं बस सब कहें उन्होंने समझाओ, चलो इन्ने स्याने तो आप है नहीं, पर जे सू कुछ कहें तो आप गलू जरूर एपरीशिएट करा। मैं तो बस यही कहना चाहूँगी भी जिदे विआह हो गया है, माँ प्यो अपनी जगह, ठीक है, जिदे विआह हो गया ना, वो ना तो सारी जिंदगी कट्टनी होंगी है, कल एक वक्रा परिवार बन जाता है, मतलब ते बच्चे ताड़ी घरवाली ते तुही अपना वंश अगे वधाउणा है। पर जे किसे दीआं गल्लां विच आ के अज तुही अपना घर बर्बाद कर लेंदे जे, ते फिर ओ चीज़ नूं कोई भी नहीं जे सांभ सकदा। अज तुही किसे दीआं गल्लां विच आ गए, उहनूं तुही छड्ड दित्ता, कल नूं तुही दूजी लै आओ, वह दूजी नूं ना टिकन देण, मतलब गल इत्थे मुकदी आ कि उन्हां ने तुहाडा घर वसण ही नहीं देना। इस करके प्लीज़ किसी दीआं गल्लां विच आ के अपना घर बर्बाद ना करो, सिर्फ अपने परिवार बारे सोचो, क्योंकि एक जिहड़ा तुहाडा हमसफर हुंदा आ उहदे नाल तुसीं उह गल कर सकदे जिहदे नाल तुसीं जिहदे नाल मतलब कोई होर गल नहीं तुसीं कर सकदे, उहदे नाल अपने दुख सुख सांझा कर सकदे जे। ठीक आ, कल नूं तुहाडे न्याणे होणे आ, जे तुसीं अपने हमसफर नाल चंगी तरह रहोगे, उह असर तुहाडे कल न्याणियां ते पैणा है।
ਤੇ ਪਲੀਜ਼ ਆ ਕਿਸੇ ਦੇ ਪਿੱਛੇ ਲੱਗ ਕੇ ਨਾ ਇੱਦਾਂ ਕਰਿਆ ਕਰੋ, ਕਿਉਂਕਿ ਇਹ ਜਿਹੜੀ ਜ਼ਿੰਦਗੀ ਹੁੰਦੀ ਆ ਇਹਦੇ ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਕੁਛ ਨਹੀਂ ਪਤਾ ਹੁੰਦਾ ਕਿੱਥੇ ਆ ਕੇ ਕਿਹਨੂੰ ਕਿੱਦਾਂ ਦੀ ਮਾਰ ਪੈ ਜਾਣੀ ਆ। ਠੀਕ ਆ, ਜੇ ਅੱਜ ਕੋਈ ਬੰਦਾ ਬੁਰਾ ਕਰਨ ਡਿਆ ਨਾ, ਕੱਲ੍ਹ ਜਾ ਕੇ ਉਹਨੂੰ ਉਹਦਾ ਫਲ ਮਿਲਣਾ ਹੀ ਮਿਲਣਾ ਆ, ਜੋ ਮਰਜ਼ੀ ਹੋ ਜਾਵੇ। ਠੀਕ ਆ, ਬਸ ਤੁਸੀਂ ਆਪਣੇ ਦਿਲ ਵਿੱਚ ਕਦੀ ਮੈਲ ਨਾ ਲੈ ਕੇ ਆਇਓ। ਮੈਂ ਤੁਹਾਨੂੰ ਕਹਿਣ ਡਈ ਹਾਂ ਜਿਨ੍ਹਾਂ ਨੇ ਕਿਹਾ ਕੀਤਾ, ਤੁਸੀਂ ਆਪਣੇ ਦਿਲ 'ਚ ਕਦੀ ਮੈਲ ਨਾ ਲੈ ਕੇ ਆਇਓ, ਬਸ ਵਾਹਿਗੁਰੂ ਦਾ ਨਾਂ ਲਈ ਜਾਇਓ। ਠੀਕ ਆ, ਸਭ ਕੁਛ ਵਾਹਿਗੁਰੂ ਨੇ ਠੀਕ ਕਰ ਦੇਣਾ, ਪਰ ਇੱਕ ਗੱਲ ਆ ਵੀ ਕਿਸੇ ਦਾ ਮਾੜਾ ਨਾ ਕਰੇ। ਠੀਕ ਆ, ਮੈਂ ਇਹ ਗੱਲ ਮੈਂ ਸਾਹਮਣੇ ਵੇਖੀਆਂ ਵਾ ਕਿ ਜੇ ਕੋਈ ਸਾਡੀ ਜ਼ਿੰਦਗੀ ਬਰਬਾਦ ਕਰਦਾ ਜਾਂ ਸਾਡੇ 'ਤੇ ਕਿਸੇ ਨੇ ਕੁਛ ਕਿੱਦਾਂ ਵੀ ਕੀਤਾ, ਅਸੀਂ ਕਦੀ ਪਲਟ ਕੇ ਉਹਦਾ ਬੁਰਾ ਨਹੀਂ ਕੀਤਾ ਹੈਗਾ, ਅਤੇ ਉਹਨੂੰ ਮਹਾਰਾਜ ਨੇ ਆਪ ਹੀ ਸਜ਼ਾ ਦਿੱਤੀ ਆ, ਕਿਉਂਕਿ ਉਹਦੇ ਕਰਮਾਂ ਦਾ ਫਲ ਹੀ ਅਤੇ ਉਹਨੂੰ ਮਿਲਣਾ ਮਿਲਣਾ ਸਾਰਿਆਂ ਦੇ ਕਰਮਾਂ ਦਾ ਫਲ ਇੱਥੇ ਮਿਲ ਜਾਂਦਾ ਹੈ। ਉੱਤੇ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇੱਥੇ ਜ਼ਰੂਰ ਮਿਲ ਜਾਂਦਾ ਜਿਨ੍ਹਾਂ ਨੂੰ ਬਾਬਾ ਜੀ ਨੇ ਦਿੱਤਾ ਹੋਣਾ। ਕਈ ਤਾਂ ਕੀੜੇ ਪੈ ਪੈ ਮਰਦੇ, ਜਿਹੜੀ ਸੱਚੀ ਗੱਲ ਹੈ। ਅਤੇ ਜਿਹੜੀ ਦੂਜੇ ਵੀ ਕਹਿੰਦੇ ਆ ਕਿ ਕਹਿੰਦੇ ਕਿ ਜਿਹੜੀ ਤੁਸੀਂ ਸਟੋਰੀ ਬਣਾਈ ਆ ਉਹ ਸੇਮ ਚੀਜ਼ ਜਿਹੜੀ ਆ ਸਾਡੇ ਨਾਲ ਵੀ ਹੋਈ ਆ। ਕਹਿੰਦੀ ਮੇਰੀ ਕਜ਼ਨ ਸਿਸਟਰ ਦੀ ਸਟੋਰੀ ਆ ਸੇਮ ਹੀ। ਉਹ ਵਿਚਾਰੀ ਨੇ ਆਪਣੇ ਦੋ ਬੱਚੇ, ਇੱਕ 4 ਸਾਲ ਦਾ ਅਤੇ ਇੱਕ 2 ਸਾਲ ਦਾ, ਲੈ ਕੇ ਸੁਸਾਈਡ ਕਰ ਲਿਆ ਹੈ। ਮਤਲਬ ਇੱਥੋਂ ਤੱਕ ਕਿਸੇ ਬੰਦੇ ਨੂੰ ਤੰਗ ਕੀਤਾ ਜਾਂਦਾ ਹੈ ਕਿ ਉਹ ਕਈ ਵਾਰ ਸੁਸਾਈਡ ਕਰਨ ਦੇ 'ਤੇ ਵੀ ਹੋ ਜਾਂਦਾ ਹੈ। ਕਈ ਕਹਿੰਦੇ ਸੀ, ਕਿਸੇ ਨੇ ਕਮੈਂਟ ਕੀਤਾ, ਕਹਿੰਦੇ ਸੁਸਾਈਡ ਕਰਨਾ ਕੋਈ ਹੱਲ ਨਹੀਂ ਹੁੰਦਾ, ਸੁਸਾਈਡ ਕਰਨਾ ਹੱਲ ਤਾਂ ਕੋਈ ਨਹੀਂ ਹੁੰਦਾ, ਪਰ ਕਈ ਵਾਰ ਬੰਦਾ ਪਰੇਸ਼ਾਨ ਹੀ ਇੱਦਾਂ ਹੋ ਜਾਂਦਾ, ਡਿਪਰੈਸ ਹੀ ਇੱਦਾਂ ਹੋ ਜਾਂਦਾ ਆ ਕਿ ਉਹ ਹਾਲਾਤ ਜਿਹੜੇ ਆ ਨਾ ਉਹਨੂੰ ਇਹ ਕਰਨ 'ਤੇ ਮਜਬੂਰ ਕਰ ਦਿੰਦੇ ਆ। ਉਹ ਚਾਹੁੰਦਾ ਹੈ ਕਿ ਜੋ ਮੈਂ ਇਹ ਦੁਨੀਆ 'ਤੇ ਫੇਸ ਕਰਨ ਡਿਆ ਇਹਦੇ ਨਾਲੋਂ ਚੰਗਾ ਤਾਂ ਮੈਂ ਮਰ ਹੀ ਜਾਵਾਂ। ਜਦੋਂ ਬੰਦਾ ਇੱਕ ਵਾਰੀ ਡਿਪਰੈਸ਼ਨ 'ਚ ਆ ਜਾਵੇ ਨਾ, ਤਾਂ ਉਹਦੇ ਦਿਮਾਗ ਵਿੱਚ ਸਿਰਫ ਇੱਕੋ ਗੱਲ ਹੀ ਘੁੰਮਦੀ, ਸੁਸਾਈਡ। ਕਿਉਂਕਿ ਕਈ ਇਹੋ ਜਿਹੇ ਗੰਦੇ ਲੋਕ ਹੈਗੇ ਆ ਜਿਹੜਾ ਕਿਸੇ ਦਾ ਘਰ ਬਰਬਾਦ ਕਰਨ ਲੱਗਿਆ ਨਹੀਂ ਸੋਚਦੇ ਹੈਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਦੇ ਰਿਜ਼ਲਟ ਕਿੰਨੇ ਮਾੜੇ ਹੁੰਦੇ। ਕਿਉਂਕਿ ਉਹ ਲੋਕ ਇਹੋ ਜਿਹੇ ਹੁੰਦੇ ਜਿਹਨਾਂ ਨੂੰ ਆਪਣੇ ਘਰ 'ਤੇ ਵਸਾਏ ਨਹੀਂ ਜਾਂਦੇ। ਆਪ ਭਾਵੇਂ ਮਤਲਬ ਇੱਦਾਂ ਹੀ ਆਵਾਰਾ ਤੁਰੀਆਂ ਫਿਰਦੀਆਂ ਹੋਣ, ਮਤਲਬ ਆਪਣੇ ਘਰ ਵਸਾਏ ਨਹੀਂ ਜਾਂਦੇ ਜਾਂ ਕਿਸੇ ਦੇ ਵਸੇ ਘਰ ਵੇਖੇ ਨਹੀਂ ਜਾਂਦੇ, ਅਤੇ ਉਹ ਇਹੋ ਜਿਹੇ ਗੰਦੀਆਂ ਹਰਕਤਾਂ 'ਤੇ ਉੱਤਰ ਆਉਂਦੇ ਆ। ਇਸ ਕਰਕੇ ਪਲੀਜ਼ ਇਹੋ ਜਿਹੇ ਕੰਮ ਨਾ ਕਰੋ, ਸਗੋਂ ਉਹਨਾਂ ਨੂੰ ਜੀ ਕੇ ਵਿਖਾਇਆ ਕਰੋ। ਬਾਕੀ ਚਲੋ, ਮੇਰੇ ਲਈ ਇਹ ਗੱਲ ਕਹਿਣਾ ਬੜੀ ਸੌਖੀ ਗੱਲ ਆ, ਪਰ ਜਦੋਂ ਬੰਦਾ ਡਿਪਰੈਸ਼ਨ ਹੁੰਦਾ ਉਹਨੂੰ ਸਹੀ ਜੀ ਗੱਲ ਆ, ਕੁਛ ਨਹੀਂ ਦੇਖਦਾ ਅੱਗੇ। ਅਤੇ ਇੱਕ ਹੋਰ ਭੈਣ ਨੇ ਕਿਹਾ ਆ ਵੀ ਕਹਿੰਦੇ ਕਿ ਬਹੁਤ ਸੋਹਣੀ ਵੀਡੀਓ ਆ, ਅਤੇ ਕਹਿੰਦੇ ਕਿ ਬਹੁਤ ਲੋਕ ਸੀ ਤੇਰੀ ਵਾਈਫ, ਮੈਨੂੰ ਕਹਿੰਦੇ ਸੀ ਵੀ ਤੇਰੀ ਵਾਈਫ ਇੱਦਾਂ ਦੀ ਆ ਇੱਦਾਂ ਦੀ ਆ, ਪਰ ਕਹਿੰਦੇ ਮੈਂ ਪਰਵਾਹ ਨਹੀਂ ਕੀਤਾ, ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ, ਅਤੇ ਕਈ ਭੌਂਕਦੇ ਵੀ ਆ। ਠੀਕ ਆ, ਅਤੇ ਇੱਕ ਆਪਾਂ ਨੂੰ ਬਹੁਤ ਹੀ ਵੱਡਾ ਮੈਸੇਜ ਆਇਆ ਵਾ, ਉਹ ਮੈਂ ਤੁਹਾਨੂੰ ਪੜ੍ਹ ਕੇ ਵਿਖਾਉਂਗੀ। ਹੁਣ ਮੈਨੂੰ ਪੜ੍ਹਨ 'ਚ ਥੋੜ੍ਹੀ ਮੁਸ਼ਕਲ ਆਉਣ ਡੀ, ਕਿਉਂਕਿ ਮੈਂ ਰੀਸੈਂਟਲੀ ਤੁਹਾਡੇ ਸਾਹਮਣੇ ਪੜ੍ਹਨ ਡੀ ਹਾਂ, ਕਈਆਂ ਦੀ ਰਾਈਟਿੰਗ ਤੁਹਾਨੂੰ ਪਤਾ ਕਿੱਦਾਂ ਦੀ ਹੁੰਦੀ ਕਿੱਦਾਂ ਦੀ ਹੁੰਦੀ ਆ। ਹੁਣ ਇਹਨਾਂ ਨੇ ਮਤਲਬ ਇੱਕ ਸਟੋਰੀ ਨਹੀਂ ਕੁਛ ਦੱਸਿਆ ਹੀ ਆ, ਜਿਹਦੇ ਨਾਲ ਤੁਸੀਂ ਦੱਸਿਓ ਵੀ ਐਗਰੀ ਜੇ ਕਿ ਨਹੀਂ। ਕਹਿੰਦੇ ਕਿ ਇੱਕ ਮੁੰਡਾ ਵਿਆਹ ਤੋਂ ਬਾਅਦ ਵੀ ਆਪਣੀ ਮੰਮੀ ਦੀ ਹੀ ਸਾਈਡ ਲੈਂਦੇ ਨੇ, ਅਤੇ ਹਰ ਗੱਲ ਮੰਨਦੇ ਨੇ, ਚਾਹੇ ਘਰ ਵਾਲੀ ਸੱਚੀ ਹੋਵੇ ਤਾਂ ਵੀ ਦੋਵੇਂ ਮਾਂ ਪੁੱਤ ਉਸਨੂੰ ਹੀ ਗਲਤ ਕਹਿੰਦੇ ਆ। ਅਤੇ ਜੇ ਅਸੀਂ ਕੁਝ ਕਰਨਾ ਹੁੰਦਾ ਆ ਮੁੰਡੇ ਨੇ, ਫਿਰ ਵਿਆਹ ਹੀ ਕਿਉਂ ਕਰਾਉਂਦੇ ਆ? ਫਿਰ ਘਰ ਵਾਲੀ ਤਾਂ ਨਾਂ ਦੀ ਘਰ ਵਾਲੀ ਹੁੰਦੀ ਆ। ਮਤਲਬ ਜੇ ਸਾਨੂੰ ਕੁਛ ਕਰਨ ਹੀ ਨਹੀਂ ਦੇਣਾ ਤਾਂ ਫਿਰ ਵਿਆਹ ਨਾ ਕਰਾਉਣ, ਘਰ ਵਾਲੀ ਨਾਂ ਦੀ ਘਰ ਵਾਲੀ ਹੁੰਦੀ ਹੈ। ਅਤੇ ਜੇ ਕਹਿੰਦੇ ਘਰ ਵਾਲੀ ਆਪਣੇ ਘਰ ਵਾਲੇ ਨੂੰ ਕਹਿ ਦੇਵੇ ਕਿ ਮੇਰੇ ਨਾਲ ਹੈਲਪ ਕਰਾ ਦਿਉ ਘਰ ਦੇ ਕੰਮ 'ਚ, ਤਾਂ ਘਰ ਦੇ ਇਹ ਕਿਉਂ ਕਹਿੰਦੇ ਆ ਕਿ ਉਹ ਕਿਉਂ ਕਰਾਵੇ, ਮੁੰਡਾ ਥੋੜ੍ਹੀ ਕੰਮ ਕਰਾਉਂਦਾ। ਆਹ ਗੱਲ ਮੈਨੂੰ ਥੋੜ੍ਹੀ ਜਿਹੀ ਆਊਟ ਲੱਗੀ ਆ, ਕਿਉਂਕਿ ਮੁੰਡੇ ਜਿਹੜੇ ਆ ਕਿਉਂ ਨਹੀਂ ਕਰਾਉਂਦੇ, ਮੇਰੇ ਹਸਬੈਂਡ ਕਰਾਉਂਦੇ ਆ ਮੇਰੇ ਨਾਲ। ਅੱਜ ਕੱਲ੍ਹ ਜਿਹੜੇ ਹਸਬੈਂਡ ਵਾਈਫ ਦੋਨੋਂ ਜੋਬ ਕਰਦੇ ਆ ਉਹ ਕਰਾਉਂਦੇ ਆ, ਭਾਵੇਂ ਘਰ ਵੀ ਰਹਿੰਦੇ ਆ ਤਾਂ ਵੀ ਕਰਾਉਂਦੇ ਆ, ਕਿਉਂਕਿ ਅੱਜ ਕੱਲ੍ਹ ਦੇ ਹਸਬੈਂਡ ਜਿਹੜੇ ਮੈਨੂੰ ਲੱਗਦਾ ਹੈ ਬਹੁਤ ਪਰਸੈਂਟੇਜ ਵਿੱਚ ਲਾ ਲਓ ਕਿ ਆਪਣੀ ਘਰ ਵਾਲੀ ਦੀਆਂ ਬਹੁਤ ਜ਼ਿਆਦਾ ਹੈਲਪ ਕਰਦੇ ਆ ਹਰ ਕੰਮ ਵਿੱਚ। ਹੁਣ ਨਹੀਂ ਇਹ ਚੀਜ਼ ਰਹਿ ਗਈ ਕਿ ਇਹ ਘਰ ਵਾਲੀ ਇੰਨੀ ਆਹ ਕੰਮ ਕਰ ਸਕਦੀ ਜਾਂ ਘਰ ਵਾਲਾ ਨਹੀਂ ਆਹ ਕੰਮ ਕਰ ਸਕਦਾ। ਮੇਰੇ ਖਿਆਲ ਨਾਲ ਅੱਜ ਕੱਲ੍ਹ ਤਾਂ ਦੋਵੇਂ ਵਧੀਆ ਤਰੀਕੇ ਨਾਲ ਰਹਿੰਦੇ ਆ, ਹੈਲਪ ਕਰਨ ਵਿੱਚ ਕੋਈ ਬੁਰਾਈ ਨਹੀਂ ਹੈਗੀ। ਮੇਰੇ ਹਸਬੈਂਡ ਆਪ ਮੇਰੀ ਬਹੁਤ ਜ਼ਿਆਦਾ ਹੈਲਪ ਕਰਦੇ, ਅਤੇ ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ ਇੱਦਾਂ ਹੀ ਕਰੇ। ਕਹਿੰਦੇ ਕਿ ਅੱਜ ਕੱਲ੍ਹ ਤਾਂ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ, ਫਿਰ ਦੁਨੀਆ ਕਿਉਂ ਕਰਦੀ ਹੈ? ਜੇ ਮਾਂ ਕਹਿ ਦੇਵੇ ਕਿ ਪੁੱਤ ਤੂੰ ਨਾਲ ਕਰਾ ਦੇਵੇਂਗਾ ਕੰਮ ਤਾਂ ਛੋਟਾ ਨਹੀਂ ਹੋਣ ਲੱਗਾ, ਤਾਂ ਇਹਦੇ ਵਿੱਚ ਕੀ ਹੈ? ਅਤੇ ਜੇ ਨੂੰਹ ਕੁਝ ਗੁੱਸੇ 'ਚ ਬੋਲ ਦੇਵੇ
ਤਾਂ ਸੱਸ ਤੇ ਘਰ ਵਾਲਾ ਇਹ ਕਹਿੰਦੇ ਆ ਕਿ ਤੇਰੀ ਮਾਂ ਨਾਲ ਗੱਲ ਕਰਾਂਗੇ, ਫਿਰ ਉਹਨਾਂ ਦੀਆਂ ਧਮਕੀਆਂ ਦੇਣਗੇ ਤੇ ਲਾਸਟ ਤੇ ਉਹਨਾਂ ਦੀਆਂ ਧਮਕੀਆਂ ਦੇਣਗੇ। ਠੀਕ ਆ, ਠੀਕ ਆ। ਤੇ ਕਹਿੰਦੇ ਦੇ ਘਰ ਵਾਲਾ ਇਹੀ ਕਹਿੰਦਾ ਰਹੇਗਾ ਕਿ ਮੇਰੀ ਮਾਂ ਨੇ ਬਹੁਤ ਦੁੱਖ ਦੇਖ ਕੇ ਮੈਂ ਮਤਲਬ ਮੈਨੂੰ ਮੇਰੀ ਮਾਂ ਨੇ ਬਹੁਤ ਜ਼ਿਆਦਾ ਦੁੱਖ ਦੇਖ ਕੇ ਮੈਨੂੰ ਇੱਥੋਂ ਤੱਕ ਹੈ ਨਾ ਪਹੁੰਚਾਇਆ ਵਾ, ਅਤੇ ਇਹ ਕੁਛ ਗਲਤ ਨਹੀਂ ਕਹਿ ਸਕਦੇ ਕਿ ਦੁੱਖ ਤਾਂ ਸਭ ਦੇਖਦੇ ਨੇ, ਪਰ ਇਸ ਚੱਕਰ 'ਚ ਘਰ ਵਾਲੀ ਨੂੰ ਸੱਚੀ ਹੋਣ ਦੇ ਬਾਵਜੂਦ ਗਲਤ ਕਹਿਣਾ, ਉਹਨੂੰ ਛੱਡਣ ਦੀ ਧਮਕੀ ਦੇਣਾ ਤਾਂ ਗਲਤ ਹੀ ਹੈ ਨਾ। ਬਿਲਕੁਲ ਗਲਤ ਆ, ਕਿਉਂਕਿ ਵੇਖੋ ਦੁੱਖ ਕੁਛ ਟਾਈਮ ਇੱਦਾਂ ਦੇ ਹੁੰਦੇ ਆ ਕਿ ਹਰ ਕੀ ਮਾਂ ਬਾਪ ਜਿਹੜਾ ਆ ਬੜੇ ਦੁੱਖ ਸੁੱਖ ਵੇਖ ਕੇ ਆਪਣੇ ਸੱਚੀ ਬੱਚਿਆਂ ਨੂੰ ਪਾਉਂਦਾ, ਬਹੁਤ ਜ਼ਿਆਦਾ ਦੁੱਖ ਸੁੱਖ ਵੇਖੇ ਹੁੰਦੇ ਆ, ਆਪਣਾ ਬਹੁਤ ਜ਼ਿਆਦਾ ਸਰਵਾਈਵ ਕੀਤਾ ਹੁੰਦਾ। ਹੁਣ ਅਸੀਂ ਮੈਂ ਹਰ ਗੱਲ ਨੂੰ ਆਪਣੇ 'ਤੇ ਲੈ ਕੇ ਚੱਲਦੀ ਹਾਂ ਕਿ ਸਹੀ ਗੱਲ ਆ, ਜੇ ਸਾਡੇ ਮਾਂ ਪਿਓ ਨੇ ਕੀਤਾ ਵਾ ਤਾਂ ਓਬੀਅਸਲੀ ਦੂਸਰਿਆਂ ਦੇ ਮਾਂ ਪਿਓ ਨੇ ਵੀ ਸਰਵਾਈਵ ਕੀਤਾ ਹੋਊਗਾ ਸਾਨੂੰ ਪਾਲਣ ਵਿੱਚ, ਸੋਰੀ ਉਹਨਾਂ ਨੂੰ ਪਾਲਣ ਵਿੱਚ। ਅਤੇ ਇਹਦੇ ਵਿੱਚ ਕੋਈ ਬੁਰਾਈ ਨਹੀਂ ਹੈਗੀ ਕਿ ਜੇ ਦੁੱਖ ਸੁੱਖ ਵੇਖੇ ਆ ਨਾ, ਤਾਂ ਫਿਰ ਤਾਂ ਉਹਨਾਂ ਨੂੰ ਜ਼ਿਆਦਾ ਆਪਣੀ ਨੌਂ ਦੀ ਇੱਜ਼ਤ ਕਰਨੀ ਚਾਹੀਦੀ ਆ, ਕਿਉਂਕਿ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਜੋ ਟਾਈਮ ਮੈਂ ਵੇਖ ਚੁੱਕੀ ਹਾਂ ਉਹ ਟਾਈਮ ਜਿਹੜਾ ਵਾ ਅੱਗੇ ਮੇਰੀ ਨੌਂ ਨਾ ਵੇਖੇ, ਕਿਉਂਕਿ ਉਹ ਵੀ ਕਿਸੇ ਟਾਈਮ 'ਤੇ ਨੌਂ ਰਹੀ ਹੁੰਦੀ ਆ, ਉਹਨੂੰ ਕਿੰਨਾ ਦੁੱਖ ਲੱਗਾ ਹੋਊਗਾ ਉਹਨੂੰ ਹੀ ਪਤਾ ਹੁੰਦਾ ਆ। ਅਤੇ ਹੁਣ ਜੇ ਉਹਨੇ ਉਹ ਦੁੱਖ ਵੇਖਿਆ ਤਾਂ ਉਹ ਪਲੀਜ਼ ਆਪਣਾ ਗੁੱਸਾ ਨੌਂ 'ਤੇ ਨਾ ਕੱਢੇ ਕਿ ਉਹ ਦੁੱਖ ਉਹਨੂੰ ਨਾ ਵਿਖਾਵੇ, ਕਿਉਂਕਿ ਜਿੰਨੇ ਦੁਖੀ ਤੁਸੀਂ ਰਹੇ ਜੇ ਫਿਰ ਉਨਾ ਹੀ ਦੁੱਖ ਅੱਗੇ ਉਹਨੂੰ ਹੁੰਦਾ, ਅਤੇ ਤੁਸੀਂ ਤਾਂ ਇੱਕ ਦੂਜੇ ਦਾ ਦੁੱਖ ਸਮਝ ਸਕਦੇ ਜੀ। ਅਤੇ ਪਲੀਜ਼ ਇੱਕ ਦੂਜੇ ਦਾ ਦੁੱਖ ਸਮਝਿਆ ਕਰੋ, ਕਿਉਂਕਿ ਉਸ 'ਤੇ ਵੇਖਿਆ ਸੁਣਿਆ ਹੀ ਹੋਣਾ ਤੁਸੀਂ, ਸਾਸ ਵੀ ਕਵੀ ਬਹੂ ਥੀ, ਅਤੇ ਉਹਦੇ ਵਿੱਚ ਉਹੀ ਚੀਜ਼ ਨੂੰ ਵੇਖ ਲਿਆ ਕਰੋ ਕਿ ਜੇ ਜਿਹੜਾ ਟਾਈਮ ਅਸੀਂ ਕੱਢਿਆ ਆ ਉਹ ਅਗਲੇ ਟਾਈਮ ਨਾ ਕੱਢਣਾ ਪਵੇ ਅਗਲੇ ਬੰਦੇ ਨੂੰ। ਅਤੇ ਬਾਕੀ ਗੱਲ ਇਹ ਵੀ ਹੁੰਦੀ ਆ ਕਿ ਕਈ ਵਾਰੀ ਸਾਰੇ ਨੌਵਾਂ ਵੀ ਨਹੀਂ ਚੰਗੀਆਂ ਹੁੰਦੀਆਂ ਜੇ ਵੇਖਿਆ ਜਾਵੇ ਤਾਂ, ਕਿਉਂਕਿ ਕਈ ਵਾਰ ਪਾਸਾ ਉਲਟ ਵੀ ਪੈ ਜਾਂਦਾ ਵਾ, ਆਪਾਂ ਜਿੱਥੇ ਇੱਥੇ ਚੰਗੇ ਲੋਕ ਹੈਗੇ ਆ ਉੱਥੇ ਬੁਰੇ ਲੋਕ ਵੀ ਹੈਗੇ ਆ। ਆਪਾਂ ਹਰ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਵੀ ਯਾਰ ਨੌਵਾਂ ਹੀ ਚੰਗੀਆਂ, ਜਾਂ ਕਹਿ ਦਈਏ ਵੀ ਸੱਸਾਂ ਹੀ ਚੰਗੀਆਂ ਆ, ਇਹ ਤਾਂ ਬਸ ਕਿਸਮਤ ਦੀ ਗੱਲ ਹੁੰਦੀ ਆ ਕਿ ਜਿਹੜੇ ਬੰਦੇ ਨੇ ਔਖਾ ਟਾਈਮ ਵੇਖਿਆ ਹੁੰਦਾ ਨਾ, ਕਈ ਵਾਰੀ ਉਹ ਸਮਝ ਜਾਂਦਾ ਵਾ ਕਿ ਨਹੀਂ ਇਹ ਟਾਈਮ ਮੇਰੀ ਨੌਂ ਨੂੰ ਨਾ ਵੇਖਣਾ ਪਵੇ, ਅਤੇ ਉਹ ਆਪਣੀ ਨੌਂ ਨੂੰ ਜਿਹੜਾ ਕਿ ਕੁੜੀ ਬਣਾ ਕੇ ਰੱਖਦੇ ਆ। ਠੀਕ ਆ, ਅਤੇ ਕੁੜੀਆਂ ਜਿਹੜੀਆਂ ਹੁੰਦੀਆਂ ਉਹ ਵੀ ਆਪਣੀਆਂ ਸੱਸਾਂ ਨੂੰ ਮਾਂ ਬਣਾ ਕੇ ਰੱਖਦੀਆਂ। ਪਰ ਕਈ ਜਿਹੜੇ ਹੁੰਦੇ ਆ ਕਈ ਸੋਚਦੇ ਆ ਕਿ ਇਹ ਬਗਾਨੀ ਆ ਅਤੇ ਬਗਾਨੀ ਹੀ ਰਹੂਗੀ, ਅਤੇ ਉਹ ਚੀਜ਼ ਨੂੰ ਥੋੜ੍ਹਾ ਲੈ ਕੇ ਜਿਹੜੇ ਘਰ ਵਾ ਦਾ ਮਾਹੌਲ ਖਰਾਬ ਹੁੰਦਾ ਆ, ਅਤੇ ਫਿਰ ਉਹ ਘਰ ਉੱਦਾਂ ਨਹੀਂ ਚੱਲ ਪਾਉਂਦਾ ਜੋ ਸੁਪਨੇ ਅਸੀਂ ਆਪਣੇ ਪੇਕਿਓਂ ਸੋਚ ਕੇ ਆਏ ਹੁੰਦੇ ਹਾਂ ਕਿ ਯਾਰ ਇੱਦਾਂ ਕਰਾਂਗੇ ਉੱਦਾਂ ਕਰਾਂਗੇ, ਉਹ ਗੱਲ ਥੋੜ੍ਹੀ ਜਿਹੀ ਵੱਖਰੀ ਹੋ ਜਾਂਦੀ ਆ। ਅਤੇ ਜਿੱਦਾਂ ਕਿ ਉਹਨਾਂ ਨੇ ਜਠਾਣੀ ਦੀ ਗੱਲ ਕੀਤੀ ਸੀ, ਕਈ ਵਾਰੀ ਜਿਹੜੇ ਹੁੰਦੇ ਆ ਕੁਛ ਨਣਾਨਾਂ ਹੀ ਇੱਦਾਂ ਦੀਆਂ ਹੁੰਦੀਆਂ, ਕਈ ਚਲੋ ਚੰਗੀਆਂ ਹੁੰਦੀਆਂ, ਕੁਛ ਨਣਾਨਾਂ ਇੱਦਾਂ ਦੀਆਂ ਹੁੰਦੀਆਂ ਕਿ ਹਾਲਾਂਕਿ ਉਹ ਆਪਣੇ ਘਰ ਵਿਆਹੀਆਂ ਜਾਂਦੀਆਂ, ਉਹ ਘਰ ਉਹ ਉਹਨਾਂ ਦਾ ਹੁੰਦਾ, ਪਰ ਉਹਨਾਂ ਦੀ ਬਹੁਤ ਜ਼ਿਆਦਾ ਇਨਵੋਲਵਮੈਂਟ ਹੁੰਦੀ ਆ ਉਹਨਾਂ ਦੇ ਪੇਕੇ ਘਰ ਵਿੱਚ। ਠੀਕ ਆ, ਭਾਬੀ ਨਾਲ ਭਰਾਵਾਂ ਨਾਲ ਸਿਖਾਉਣਾ ਪੜ੍ਹਾਉਣਾ, ਘਰ ਵਿੱਚ ਲੜਾਈ ਪਾਉਣੀ, ਬਹੁਤ ਜ਼ਿਆਦਾ ਚੀਜ਼ਾਂ ਇੱਦਾਂ ਦੀਆਂ ਵੀ ਹੋ ਜਾਂਦੀਆਂ। ਅਤੇ ਮੈਂ ਬਸ ਇਹ ਕਹੂੰਗੀ ਵੀ ਸਿਰਫ ਆਪਣੇ ਘਰ ਵੱਲ ਧਿਆਨ ਰੱਖਿਆ ਕਰੋ, ਜਿੱਥੇ ਤੁਸੀਂ ਵਹਿਗੇ ਆ ਜੇ ਉਹੀ ਤੁਹਾਡਾ ਹੁਣ ਘਰ ਆ ਅਤੇ ਉੱਥੇ ਤੁਸੀਂ ਰਹੋ। ਪਿੱਛੇ ਮਤਲਬ ਆਪਾਂ ਜੇ ਅੱਜ ਕਿਸੇ ਦਾ ਘਰ ਬਰਬਾਦ ਕਰਨ ਡਿਆ ਤਾਂ ਕੱਲ੍ਹ ਨੂੰ ਉਹ ਟਾਈਮ ਸਾਡੇ 'ਤੇ ਵੀ ਆ ਸਕਦਾ, ਜੇ ਅੱਜ ਤੁਸੀਂ ਸਿਖਾਉਂਦੇ ਪੜ੍ਹਾਉਂਦੇ ਜਿੱਤੇ ਉਹ ਆਪਣੀ ਨੌਂ ਨੂੰ ਕੱਢ ਕੇ ਪੇਕੇ ਭੇਜਦੇ ਆ, ਅਤੇ ਕੱਲ੍ਹ ਹੋ ਸਕਦਾ ਕਿ ਤੁਹਾਡੇ ਉਹ ਵਾਲੇ ਸਹੁਰੇ ਵੀ ਤੁਹਾਨੂੰ ਪੇਕੇ ਭੇਜ ਦੇਣ। ਇੱਦਾਂ ਕਰਮਾ ਜਿਹੜਾ ਨਾਲ ਨਾਲ ਚੱਲਦਾ ਰਹਿੰਦਾ ਆ, ਅਤੇ ਪਲੀਜ਼ ਥੋੜ੍ਹਾ ਸੋਚਿਆ ਕਰੋ। ਬਾਕੀ ਮੈਂ ਚਲੋ ਇੰਨੀ ਸਿਆਣੀ ਨਹੀਂ ਹੈਗੀ, ਬਟ ਮੈਂ ਇਹੀ ਕਹੂੰਗੀ ਵੀ ਜਿਹੜੇ ਲੋਕ ਤੁਹਾਨੂੰ ਕੁਛ ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਆ ਕਿ ਪਲੀਜ਼ ਜੇ ਤੁਹਾਡੇ ਕੋਲ ਆਪਣੇ ਘਰ ਨਹੀਂ ਵਸਾਏ ਗਏ, ਠੀਕ ਆ, ਅਤੇ ਤੁਸੀਂ ਕਿਸੇ ਦੇ ਘਰ ਵੀ ਜਿਹੜੇ ਨਾ ਜਾੜਿਆ ਕਰੋ। ਅਤੇ ਜੇ ਤੁਸੀਂ ਉਸ ਟਾਈਮ 'ਤੇ ਕਹਿੰਦੇ ਜੇ ਕਿ ਤੁਹਾਨੂੰ ਕੀ ਪਤਾ ਮੇਰੀ ਲਾਈਫ ਦਾ ਕਿ ਮੇਰੀ ਲਾਈਫ ਨਾਲ ਕੀ ਬੀਤੀ ਆ, ਪਰ ਸਾਨੂੰ ਉਹ ਲਾਈਫ ਦਾ ਕੁਛ ਪਤਾ ਨਹੀਂ ਹੁੰਦਾ, ਕਿਉਂਕਿ ਐਟ ਅ ਟਾਈਮ 'ਤੇ ਜਿਹੜੀਆਂ ਤੁਸੀਂ ਹਰਕਤਾਂ ਕਰਦੇ ਜਾਂਦੇ ਉਹੀ ਚੀਜ਼ ਤੋਂ ਬੰਦਾ ਤੁਹਾਡੀ ਜੱਜਮੈਂਟ ਲਾ ਸਕਦਾ ਕਿ ਸ਼ਾਇਦ ਇਹੀ ਹਰਕਤਾਂ ਕਰਕੇ ਤੁਹਾਡਾ ਘਰ ਬਰਬਾਦ ਹੋਇਆ ਹੋਊਗਾ। ਠੀਕ ਆ, ਫਿਰ ਬੰਦਾ ਤੁਹਾਡੇ ਦੁੱਖ ਸੁੱਖ ਨਹੀਂ ਵੇਖਦਾ, ਤੁਹਾਡੀ ਐਟ ਅ ਟਾਈਮ 'ਤੇ ਜਿਹੜੀਆਂ ਹਰਕਤਾਂ ਹੁੰਦੀਆਂ ਉਹ ਵੇਖਦਾ ਹੈ। ਅਤੇ ਚਲੋ ਠੀਕ ਆ ਸਾਰਿਆਂ ਨੇ, ਫਿਰ ਸਤਿ ਸ਼੍ਰੀ ਅਕਾਲ। ਇਹੀ ਥੋੜ੍ਹੀ ਜਿਹੀ ਮਤਲਬ ਆਪਾਂ ਨੂੰ ਦੱਸਿਆ ਸੀ ਸਾਰਿਆਂ ਨੇ, ਅਤੇ ਹੋਰ ਵੀ ਹੈਗੇ ਸੀ ਮੈਸੇਜ ਛੋਟੇ ਛੋਟੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਲਿਖਿਆ ਵੀ ਮੇਰੇ ਨਾਲ ਵੀ ਇਹ ਹੋਇਆ, ਮੇਰੇ ਨਾਲ ਵੀ ਇਹ ਹੋਇਆ। ਅਤੇ ਬਹੁਤ ਲੋਕਾਂ ਨੇ ਇਹ ਕਿਹਾ ਕਿ ਮੇਰੇ ਨਾਲ ਹੋਇਆ ਤਾਂ ਹੈ ਪਰ ਮੈਂ ਦੱਸ ਨਹੀਂ ਸਕਦੀ, ਕਿਉਂਕਿ ਬਹੁਤ ਜ਼ਿਆਦਾ ਲੋਕ ਇੱਦਾਂ ਦੇ ਸੀ ਕਿ ਜਿਹੜੇ ਡਰਦੇ ਆਪਣੀ ਸਟੋਰੀ ਨਹੀਂ ਦੱਸਣ ਡੇ। ਅਤੇ ਮੈਂ ਹਾਲਾਂਕਿ ਕਿਹਾ ਵੀ ਕਿ ਆਪਾਂ ਕਿਸੇ ਦਾ ਨਾਂ ਨਹੀਂ ਦੱਸਾਂਗੇ, ਪਰ ਹਰ ਕਿਸੇ ਦੀ ਆਪਣੀ ਆਪਣੀ ਹੈ ਨਾ ਮਰਜ਼ੀ ਹੁੰਦੀ, ਆਪਾਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ। ਬਾਕੀ ਜਿਨ੍ਹਾਂ ਨੇ ਸਾਡੇ ਨਾਲ ਸ਼ੇਅਰ ਕੀਤੀਆਂ ਆ ਅਤੇ ਆਪਾਂ ਉਹਨਾਂ ਦੀਆਂ ਜਿਹੜੀਆਂ ਸਟੋਰੀਜ਼ ਸ਼ੇਅਰ ਕੀਤੀਆਂ
तो चलो ठीक है फिर, सारे नू सत श्री अकाल। वधिया लगे कमेंट लाइक शेयर जरूर करियो, तो जे हजे भी किसी लगता आ कि दीदी आह चीज़ गलत है, जां चीज़ तुहानू कहनी चाहिए, जां आह चीज़ तुहानू भी बोलनी भी आह भी चीज़ तुहानू बोलनी चाहिए है, तो तुसीं अपना मैसेज करके मैनू सॉरी कमेंट करके मैनू जरूर दस सकदे जे। तो सारे नू सत श्री अकाल।